ਆ ਵੀ ਆਪਣਾ ਪਾਸੋ ਮੰਗਨ पंजाबी राइडर पहुँच गए इत्थे अज 2 साल पहला भी कीता सी आपां ये व्यू देख के तुहानूं पता ही लगदा ही होना कितना वधिया हैगा ते बैक साइड कैमरा मार के दिखाओ जरा इधर व्यू किहड़ा आ कर दे
ਗੇਅਰ 'ਚ ਖੜਾ ਕਰ ਲਾ। ਪਤਾ ਕੀ ਕਰੀ ਗੇਅਰ 'ਚ ਖੜਾ ਕਰ ਲਾ, ਨਹੀਂ ਤੋੜ ਜਾਣਾ। ਕਾਹਤੇ ਹੈ ਕਾਹਤੇ ਵੀ ਚੜਾਈਆਂ ਤੇ ਆਹ ਰੋਡ ਦੂਰ ਨਾ ਜਾਓ। ਨਹੀਂ ਗੇਅਰ 'ਚ ਖੜਾ ਕਰਦੇ, ਕਿਤੇ ਨਹੀਂ ਜਾਂਦਾ। ਆ ਜਰਮਨ ਦਾ ਗਰੁੱਪ ਖੜਾ ਸਾਰਾ ਉਹਦੇ। ਦੇਖਿਆ ਲੋਕੇਸ਼ਨ ਕਿੰਨੀ ਵਧੀਆ ਸੀ ਪਿੱਛੇ। ਬਾਲੀ ਵਧੀਆ ਸੀ ਕਰਕੇ ਹਲੇ ਧੁੱਪ ਨਹੀਂ ਆਈ। ਜਿੱਥੇ ਗਾਈਆਂ ਨਹੀਂ ਚੱਲਦੀਆਂ, ਜਿੱਥੇ ਧੁੱਪ ਦੇ ਇਸ਼ਾਰਾ ਕੀਤਾ ਸਾਰਾ ਬੋਰਡ ਦਿੰਦੇ ਆ। ਬਹੁਤ ਵਧੀਆ ਉੱਥੇ ਰੁਕੀ ਜਾਂਦਾ ਲੱਗਾ ਜਾਪਾ ਰੋਕ ਉਹਨੇ ਨਹੀਂ, ਜਿੱਥੇ ਜੀ ਕਰਦਾ ਉੱਥੇ ਰੁਕੀ ਜਾਈ। ਆਹੋ ਵਧੀਆ ਥਾਂ ਤੇ 2-3 ਵੀਡੀਓ ਬਣਾਉਣੀਆਂ ਆਪਾਂ, ਬਣਾ ਦੇ ਰਿਕਾਰਡ ਰੱਖਣ ਨੂੰ। ਆਹੋ ਗੱਲ ਤਾਂ ਇੱਦਾਂ ਹੈ, ਪੋਸਟ ਟਾਈਮ ਕੱਢ ਕੇ ਆਵੇ ਬੰਦਾ, ਉਹਦੇ ਲਿਆਵੇ ਰੋਟੀਆਂ ਪਰੌਂਠੇ ਨਾਲ ਚਾਰ ਹੋਵੇ, ਚਾਹ ਹੋਵੇ ਤੇ ਦਿਨ ਕੱਟ ਕੇ ਜਾਵੇ। ਫੇਰ ਆ ਨਹੀਂ ਯਾਰ ਕਿ ਨਹੀਂ? ਹਾਂ ਇੱਕ ਚੀਜ਼ ਆ, ਵਿਊ ਹਰ ਪਾਸੇ ਨਵਾਂ ਆ, ਵਧੀਆ ਆ। ਹੁਣ ਇੱਦਾਂ ਰੁਕਣ ਲੱਗ ਪਏ, ਫਿਰ ਤਾਂ ਸ਼ਾਮਾਂ ਪੈ ਗਈਆਂ ਇੱਥੇ ਕਿ ਨਹੀਂ? ਉਹ ਗਾਈਆਂ ਹੁਣ ਰੋਡ ਤੇ ਗਾਈਆਂ ਹੈ ਨਹੀਂ, ਪਹਿਲਾਂ ਰੋਡ ਤੇ ਗਾਈਆਂ ਸੀਗੀਆਂ।